हाँ जी की हाल चाल आ मेरे भरावां दा ते अज आपां एक होर नवीं वीडियो लैके आए अपना आप दा व्लॉग जिहड़ा परसनल किसे कोई इदां दी नहीं कि ट्रैक्टर दा व्लॉग आ गया ते गड्डी दा व्लॉग आ गया। थंबनेल तो पता लग ही गया होना कि अज आपां किस चीज़ दा आपां होले महल्ले ते जाना ही मोटरसाइकिल लैके ते आपां ओहदी तैयारी जी कर लगे हाँ। चार्जर चूरजर लटरम पटरम लाइटां लूटां झंडे ऐन टॉप दा कम्म करके लैके जावांगे। मैं कहा चल नाल दी नाल व्लॉग बना लांगे। बाकी उधर नूं होले महल्ले ते मिलदे मेरा भरा कोई उत्थे वीडियो देखदा आया तां आपां जरूर उत्थे मिलांगे। ਤੇ ਬਾਕੀ ਮੈਨੂੰ ਇੰਸਟਾਗ੍ਰਾਮ ਤੇ ਜਾਂ ਮੈਂ ਨੰਬਰ ਮੇਰੇ ਤੋਂ ਲੈ ਲਿਓ ਤੁਸੀਂ ਜਿਹੜਾ ਵੀ ਬੰਦਾ ਮੈਨੂੰ ਉੱਥੇ ਹੋਵੇ ਡੀਐਮ ਕਰ ਲਵੇ ਆਪਾਂ ਨੰਬਰ ਤੁਹਾਨੂੰ ਦੇ ਦਾਂਗੇ ਉੱਥੇ ਮਿਲਾਂਗੇ ਸਾਰਾ ਵਲੌਗ ਉੱਥੇ ਸ਼ੂਟ ਕਰਾਂਗੇ। ਤੇ ਬਾਕੀ ਇੱਧਰ ਹੈਲੋ ਅਨਮੋਲ ਸਿੰਘ ਢਿੱਲੋਂ ਆਪਣਾ ਕੈਮਰਾਮੈਨ ਤੇ ਕੈਮਰਾਮੈਨ ਆਪਣੇ ਇਸ ਟਾਈਮ ਉੱਦਾਂ ਨਾਲ ਆ ਕਿਉਂਕਿ ਅੱਜ ਆਪਾਂ ਲੇਅਰ ਲੂਰ ਕੱਢਣੀ ਆ ਕੋਈ ਵੀਡੀਓ ਨਹੀਂ ਕਰਨੀ। ਤੇ ਬਾਕੀ ਹੁਣ ਆਪਾਂ ਮੋਡੀਫਿਕੇਸ਼ਨ ਜੀ ਉਹਦੀ ਜੋ ਕਰਨੀ ਉਹ ਤੁਹਾਨੂੰ ਦਿਖਾਉਂਦੇ ਆ ਸਾਰੀ ਸਰਵਿਸ ਆਪਾਂ ਘਰੇ ਕਰ ਲਈ ਦੀ ਉਹ ਆਪਾਂ ਕਰ ਲਈ ਆ ਉਹਦੀ ਮੋਟਰਸਾਈਕਲ ਦੀ ਸਰਵਿਸ ਪੂਰੀ ਓਕੇ। ਤੇ ਬਾਕੀ ਮੋਟਰਸਾਈਕਲ ਦਿਖਾਉਂਦੇ ਆ ਕੀ ਉਹ ਚ ਲਾਇਆ ਜਗਾੜ ਤੇ ਕੀ ਹੋਰ ਲਾਉਣਾ ਤੇ ਆਓ ਕਰਦੇ ਆਂ ਵੀਡੀਓ ਸਟਾਰਟ। ਇੱਧਰ ਖੜਾ ਹੀ ਕੋੜਾ ਸਾਡਾ ਕੋੜਾ ਖੋਲਦੇ ਵੇਟ ਇਹ ਤੇਲ ਲਾਉਣ ਵਾਲਾ ਕੰਮ ਮੈਨੂੰ ਇਹ ਪੂਰਾ ਲੋਡ ਨਹੀਂ ਜਿੰਦਾ ਜਿਹੜਾ ਕਿੱਦਾਂ ਖਰਾ ਕੰਮ मार सेल्फ सच चलनी नहीं है ना ये जोर ला के चोक ला माड़ी जी माड़ी रेस दे के रख चोकना फे गल बन गई। समान मैं इधर दिखाना समान बहुत आप मतलब लिया लाइटां लूटां झंडे ते भी ला के लैके जानियां। ते आप एंगल जिहा जिहड़ा ये अपना यार मित्र ही है उत्तों पर डंडा ते एंगल दोने ले आंदे। बाकी मोले ने नंबर प्लेट जी आप गिफ्ट की बना के फ्रंट बैग दोने बना के ने गिफ्ट की अपन उत्ते आप उधर ताड़े हुए चेक करो दो इधर आ दो है कोठे दे ते एक पंजवां कुत्ता आ तुरया फिरन दिया पंजवां कुत्ता आ तुरया फिरदा। ते आ नंबर प्लेटां आप दो बनवा लियां सी ਆਪਾਂ ਨਟਾਂ ਨਹੀਂ ਲਾਉਣੀਆਂ ਡਬਲ ਟੇਪ ਲਾ ਕੇ ਨਾ ਫੇਵਿਕ ਲਾ ਕੇ ਆਪਣੇ ਕੋਲ ਸਪਰੇਅ ਜੇ ਵੀ ਮਾਰਨੀ ਸਪਰੇਅ ਜੇ ਕਿਤੇ ਲੋਡ ਪੈ ਜਾਵੇ ਝੰਡਾ ਕਰੋ ਗੱਲ ਇਹ ਮਾੜਾ ਖਰਾਬ ਜਿਹਾ ਹੋਇਆ ਉਹ ਆਪਾਂ ਸੈਟਿੰਗ ਜੀ ਕਰਾ ਲਈ। ਤੇ ਬਾਕੀ ਲਾਈਟਾਂ ਲੂਟਾਂ ਲਟਰਮ ਪਟਰਮ ਜੋ ਸਮਾਨ ਇਹ 'ਚ ਪਿਆ ਕਾਵੀਆ ਆਪਾਂ ਸਾਰਾ ਸਮਾਨ ਅੰਦਰ ਪਿਆ ਵਾ। ਬਾਕੀ ਹੋਰ ਲਾਉਣਾ ਜਿਹੜਾ ਉਹ ਨਾਲ ਦਿਖਾਈ ਜਾਂਦੇ ਜਗਾੜ ਆਪਾਂ ਲਾਉਣ ਲੱਗੇ ਸੱਚ ਲੈ ਚਾਰਜਰ ਵੀ ਲਾਉਣਾ ਆਪਾਂ ਤੁਹਾਨੂੰ ਦਿਖਾਈਏ ਇਹ 'ਚ 12 ਵੋਲਟ ਵਾਲਾ ਬਲੌਗਰ ਬੰਦੇ ਆ ਭਰਾ ਫੋਨ ਨੂੰ ਰੈੱਡ ਹੋਇਆ ਰਹਿੰਦਾ ਸਾਡਾ बैटरी बैकअप जिहा ना लोड नहीं होता काम आ आप लावांगे विच इहदे फोन फान चार्ज करन नूं आ जे मूंह जा इहदा मतलब बंद करना जे इत्थे आपां इहनूं लावांगे मतलब पक्का करके जगाना है जे दिखाउने तुहानूं फिटिंग सारी जुड़े रहियो व्लॉग दे नाल। बाकी मेरा भरा होले महल्ले ते सारिआं नूं मिलांगे उत्थे जिन्ने भी अपने भरा बहुत वीर अपने उत्थे गए होए मित्र अपने सारिआं नूं उत्थे मिलांगे सारिआं दे ट्रैक्टर भी माड़े माड़े दिखावांगे। ਤੇ ਉਦਾਂ ਨੂੰ ਮਿਲਦੇ ਆ ਆਪਾਂ ਜਾਣਾ 18 ਨੂੰ ਤੇ 19 ਨੂੰ ਅਸੀਂ ਦੋਨੇ ਦਿਨ ਉੱਥੇ ਹੀ ਆ ਕੋਈ ਵੀ ਮੇਰਾ ਭਰਾ ਉੱਥੇ ਹੋਵੇ ਤਾਂ ਆਪਾਂ ਮਿਲਾਂਗੇ ਜ਼ਰੂਰ ਉਹਨਾਂ ਨੂੰ। ਬਾਕੀ ਹੁਣ ਫਿਟਿੰਗ ਮੂਟਿੰਗ ਤੁਹਾਨੂੰ ਚੈੱਕ ਕਰਾਈ ਜਾਂਦੇ ਗਾਰਡਮੈਂਟ ਸਾਰਾ ਪਹਿਲਾਂ ਭਾਈ ਝੰਡਾ ਲਾ ਲਈਏ ਤੇ ਤੂੰ ਖੜ ਮੈਂ ਲਾਉਣਾ ਫੋਨ ਫੜ ਮੜਾਇਆ ਨਹੀਂ ਮੈਂ ਤੂੰ ਲਾਉਣਾ ਆ ਇਹ ਸਾਲਾ ਕੱਸਣਾ ਵੀ ਪੈਣਾ ਇਹ ਨਾ ਹੋਵੇ ਆਪਾਂ ਸ਼ੂਕ ਦੇ ਜਾਈਏ ਤੇ ਉਧਰੋਂ ਚੱਕਾ ਖੁੱਲ ਕੇ ਤਾਂ ਹੋ ਜਾਵੇ ਚੱਕਾ ਖੁੱਲ ਕੇ ਹੋ ਜਾਵੇ ਬਸ ਤੂੰ ਕਰ ਲਿਆ ਕਮਾਈਆਂ ਸਾਲਿਆ ਨਟ ਨਹੀਂ ਇੱਕ ਖੁੱਲਣ ਡਿਆ ਇੱਕ ਨਟ ਨਹੀਂ ਖੁੱਲਣ ਡਿਆ ਓਏ ਮਰ ਜਾ ਡੁੱਬ ਕੇ ਕਿਤੇ ਓਹ ਆ ਲੈ ਵੜ ਮੈਂ ਖੋਲਦਾ ਇੱਧਰ ਫੜਾ ਮੈਂ ਖੋਲਦਾ ਚਾਬੀ ਦੋਵੇਂ ਪਾਸੇ ਉਹ ਨਹੀਂ ਆ ਜਾ ਤੂੰ ਫੜ ਇਹਨੂੰ ਫੋਨ ਨੂੰ ਮੈਂ ਬਣਾਉਣਾ ਤੇਰਾ ਮੇਰਾ ਹੀ ਗੜਕਾ ਤੇਰਾ ਤਾਂ ਬੇਇੱਜ਼ਤੀ ਕਰਾ ਕੇ ਰਾਤੀ ਚੋਂ ਬੰਦੇ ਆ ਤੂੰ ਕੋਸਾ ਆਪ ਹੋਏ ਮੂਰੇ ਇਹਨਾਂ ਦੇ ਲੈਣ ਦੇ ਸਾਲਾ ਖੁੱਲਣਾ ਕੀ ਨੂੰ ਆ ਇਹ ਆਹ ਨੂੰ ਖੁੱਲਣਾ ਚਾਹੀਦਾ ਹਨਾ ਨਹੀਂ ਹੋਰ ਲਿਆ ਜਾਈ ਨਾ ਕਰ ਉਹ ਪੌੜੀ ਦੇ ਉੱਪਰ ਹਨਾ ਕੈਟ ਜੀ ਪਈ ਆ ਉਹ ਚੱਕ ਲਿਆ ਹਾਂ ਗੋਟੀਆਂ ਵਾਲੀ ਲਹਿਰ ਪੱਤਾ ਕੱਢਣ ਡਿਆ ਉੱਦਾਂ ਹੀ ਕੋਈ ਡਾਕਾ ਸਾ ਵਲੋਗ ਹੈ ਨੀ ਗਾ ਵੇ ਵਧੀਆ ਲੱਗਾ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਕੋ ਸਾਹਿਬ ਆ ਕੋਈ ਮੋਰੇ ਆ ਲਾ ਉਹ ਸਾਲਾ ਪਰਲੇ ਪਾਸੇ ਵੀ ਆ ਜਗਾੜਮੈਂਟ ਹੁਣ ਆਪਾਂ ਇਹਨੂੰ ਖੋਲਦੇ ਆ ਹਾਂ ਫੜਾ ਮੈਨੂੰ ਆ ਫੋਨ ਫੜ ਦੂੰ ਮੈਂ ਖੋਲਦਾ ਆ ਫੜਾ ਮੈਨੂੰ ਆ ਫੜ ਇਹਦੇ ਪਹਿਲਾਂ ਗੋਟੀ
ਹੈਗੀ ਥੋੜੀ ਮੋਟੀ। ਤੂੰ ਤਾਂ ਭੈਣ ਉਦਾਂ ਹੀ ਆਰ ਪਾਰ ਹੀ ਕਰਨ ਨੂੰ ਫਿਰਦਾ ਫੋਨ। ਹੁਣ ਬਣੂਗੀ ਲੱਗਦਾ ਗੱਲ। ਲੱਗਦਾ ਤਾਂ ਕੋਚ ਸਾਹਿਬ ਕੋ ਕਰਨਗੇ ਨਹੀਂ ਤਾਂ ਬੇਇੱਜ਼ਤੀ ਕਰਾਉਣਗੇ ਇੰਨੇ ਬੰਦਿਆਂ 'ਚ। ਬਣ ਮਾੜਾ ਗਿਆਨੀ ਅੱਡੇ ਵਾਲਾ ਗਿਆਨੀ ਉਹ ਵੀ ਕਿਤੇ ਬਲੌਗਰਾਂ ਦੇਖਦਾ ਵੇ ਹੋਰ ਕੁੱਤੇ ਖਾਣੀ ਆਪਣੀ ਕਰੇ ਮੁੜ ਕੇ। ਲੱਗਦਾ ਨਹੀਂ ਅੱਜ ਦੇ ਕੋ ਖੁੱਲਣਾ। ਕਰਤਾ ਲੱਗਦਾ ਆ ਕਰਤਾ ਕੰਮ ਉਹੀ ਖੁੱਲਣ ਲੱਗ ਗਿਆ ਨਾਟ। ਪ੍ਰੋਸੈਸ ਹੀ ਜਾਰੀ ਆ। ਨਾ ਬਈ ਔਖਾ ਹੀ ਬੰਦਾ ਔਖਾ। ਵੇਟ ਕਰ। ਹਾਂ ਚੱਕ ਹੁਣ ਖੁੱਲਾ ਪੈਣ ਪਟਾਕੇ ਜੋਰਾਂ ਤੇ। ਇੱਥੇ ਕਿ ਸਹੀ ਹੈ ਕੀ ਇੱਥੇ ਕਿ ਸਹੀ ਹੈ ਹੈ ਇੱਥੇ ਥੋੜਾ ਹੋਰ ਕਰ ਦੇ। ਸਿੱਧਾ ਕਰਾਂ ਮੋਟਰਸਾਈਕਲ ਦਾ ਹੈਂਡਲ ਮਾੜਾ ਪਤਾ ਕਿੱਦਾਂ ਜਦੋਂ ਯਾਰ ਮੋਟਰਸਾਈਕਲ ਚਲਾਉਣਾ ਉਹਦੇ ਝੰਡਾ ਮੂੰਹ ਤੇ ਵਾਲ ਨੂੰ ਜ਼ਿਆਦਾ ਵੱਜਣਾ। ਸਹੀ ਹੈ ਇਦੋਂ ਜ਼ਿਆਦਾ ਫੇ ਜ਼ਿਆਦਾ ਹੋ ਜਾਣਾ। ਸਹੀ ਹੈ ਸਹੀ ਹੈ। ਵੇਖੀ ਜਾਊਗੀ ਨਹੀਂ ਬੱਲੋ ਵੇਖੀ ਜਾਊਗੀ। ਲੈਟ ਆਪਾਂ ਇੱਥੇ ਕੇਸ ਰੋਕ ਲਾਉਣੀ ਲੰਬੇ ਰੋਕ ਇੱਕ ਲੰਮੇ ਰੋਕ ਲਾਉਣੀ ਆ। ਏਦਾਂ ਮੂੰਹ ਵੱਲ ਨੂੰ ਹੋਣਾ ਜ਼ਿਆਦਾ ਥੋੜਾ ਜਿਹਾ ਆਪਾਂ ਜੇ ਇੱਧਰ ਨੂੰ ਰੱਖਦੇ ਆ ਇੱਥੇ ਕਰ ਲਾ। ਇੱਥੇ ਸਹੀ ਹੈ ਫੇਰ ਨਹੀਂ ਵੱਜਣ ਲੱਗਾ ਮੂੰਹ ਹਨਾ। ਚੈੱਕ ਕਰੋ ਓਕੇ ਆ ਗੱਲਬਾਤ ਓਕੇ ਪੂਰੀ ਇੱਥੇ ਰੱਖਣਾ ਮਤਲਬ ਚੈੱਕ ਕਰੋ ਮਿਸ਼ਨ ਕੰਪਲੀਟ। ਆਪਾਂ ਆਹ ਲਾ ਜਾਣੀਆਂ ਮਤਲਬ ਇਹ ਤਾਂ ਉੱਤੇ ਪਈਆਂ ਸੀ ਤਾਂ ਅਸੀਂ ਸਵਾਦ ਲੈਂਦੇ ਨੇ ਪਹਿਲਾਂ ਕੱਸਦੀਆਂ ਜਾਂ ਬਲਿੰਗਰ ਲਾਵਾਂਗੇ। ਇਹ ਆਪਾਂ ਲਾ ਦੇਣੇ ਆ ਜਾਂ ਇੱਥੇ ਪੁਲਿਸ ਲਾਈਟ ਲਾਵਾਂਗੇ ਜੇ ਸਬੂਤ ਲੱਗਾ ਤਾਂ ਉਹ ਵੀ ਪਈ ਆ ਆਪਣੇ ਕੋਲ। ਉੱਦਾਂ ਇਹ ਆਪਾਂ ਲਾ ਕੇ ਇਹ ਚੱਲ ਜਾਣਾ ਤੇ ਉਹਦੀ ਲਾਈਟ ਵਾਧੂ ਆ ਲੋੜ ਹੈ ਨਹੀਂ ਇਹਨੂੰ ਲਾਉਣ ਦੀ। ਬਾਕੀ ਝੰਡੇ ਦੀ ਫਿਟਿੰਗ ਪੂਰੀ ਹੋ ਗਈ ਆ। ਹੁਣ ਆਪਾਂ ਨਾ ਇੱਥੇ ਟਾਈਆਂ ਲਾਉਣੀਆਂ ਦੋ ਇੱਕ ਇੱਥੇ ਤੇ ਇੱਕ ਲਾਵਾਂਗੇ ਇੱਥੇ ਫੇਰ ਲਾਵਾਂਗੇ ਲਾਈਟ ਇੱਦਾਂ ਇੱਕ ਝੰਡੇ ਦੇ ਉੱਪਰ ਇੱਦਾਂ ਪੂਰਾ ਝੰਡਾ ਜਗੂਗਾ ਫੇਰ ਨਜ਼ਾਰਾ ਆਊਗਾ। ਥੱਲੇ ਨੂੰ ਵੀ ਲਾਵਾਂਗੇ ਇੱਕ ਪੂਰੀ ਲਾਈਟ ਲਾਵਾਂਗੇ ਆ ਇੱਥੇ ਲਾਵਾਂਗੇ ਇਦਾਂ ਪੂਰੀ ਤੇ ਹਾਂ ਝੰਡਾ ਜਗਦਾ ਕਰਾਂਗੇ। ਬਾਕੀ ਆਪਾਂ ਜਗਾੜਮੈਂਟ ਸਾਰਾ ਲਿਆਂਦਾ ਟਾਂਕੇ ਟੁੰਕੇ ਲਾਉਣ ਵਾਲਾ ਜਿਹੜੀ ਚੀਜ਼ ਨੂੰ ਵੀ ਲਾਉਣੀ ਹੋਈ। ਕੋਚ ਸਾਹਿਬ ਆਪ ਹੋਏ ਮੋਰੇ। ਕੋਚ ਸਾਹਿਬ ਦੇ ਵਾਲ ਕਮੈਂਟ ਕਰਕੇ ਦੱਸਿਓ ਕਿੱਦਾਂ ਦੇ ਲੱਗਦੇ ਸਾਲ। ਹੁਣ ਲਾਉਣੇ ਆਪਾਂ ਨੰਬਰ ਪਲੇਟਾਂ। ਗ੍ਰਾਈਂਡਰ ਨੇ ਕਹਾ ਇਹ ਡਰਿਲ ਆ ਡਰਿਲ ਦੇ ਮੋਰੇ ਹੋ ਲਾਇਆ ਰੇਗ ਮਾਰ ਵਾਲਾ। ਮੈਂ ਕਿਹਾ ਗ੍ਰਾਈਂਡਰ ਨਾਲ ਚੱਲ ਆਹ ਇੰਨਾ ਹੀ ਹੋਈ ਜਾਣੀ ਗੱਲਬਾਤ ਬਣ ਆਪਾਂ ਤਾਂ ਰਗੜਨਾ ਹੀ ਆ ਮਾੜਾ ਜਿਹਾ। ਆਪਾਂ ਇੱਥੇ ਲੈ ਕੇ ਆਉਂਦੇ ਹਾਂ। ਦੱਸਿਓ ਕਮੈਂਟ ਕਰਕੇ ਝੰਡਾ ਕਿਦਾਂ ਦਾ ਲੱਗ ਰਿਹਾ। ਆਹ ਆਪਾਂ ਰਗੜ ਲੱਗੇ ਆ ਚੋਂਦੀ ਕੀ ਰਗੜਨੀ ਆ। ਉਹ ਫੜਾ ਮੈਨੂੰ ਨੰਬਰ ਪਲੇਟਾਂ ਵੇਖੀ ਜਾਊਗੀ ਨੀ ਕੁੜੇ ਵੇਖੀ ਜਾਊਗੀ। ਹੁਣ ਦੱਸ ਏਦਾਂ ਕਰ ਗੱਡੀ ਦੀ ਚਾਬੀ ਲੈ ਉਹਦੇ ਵਿੱਚ ਡਬਲ ਟੇਪ ਪਈ ਆ ਮੋਟੀ ਵਾਲੀ ਮਗਰਲੀ ਸੀਟ ਤਾਕੀ ਚ ਅੰਦਰ ਹੋਣੀ ਆ ਚਾਬੀ। ਰੁਕ ਮੈਂ ਜੇਬ ਚ ਦੇਖਦਾ। ਦੋ ਲਿਆਂਦੀਆਂ ਇਹ 3M ਵਾਲੀ ਦੀ ਚਾਹੀਦੀ ਹੋਣੀ। ਉਹ ਬਣਾ ਮੈਨੂੰ ਕਿੱਥੇ ਫੇਜ ਕਿੱਕ ਜੀ ਸਾਦੀ ਕਿੱਕ ਪੜਕ ਜਾਂਦੀ ਉਹ ਪਰੇ ਨੂੰ। ਡਾਕਟਰ ਵਾਲੀ ਕੈਂਚੀ ਵੀ ਲੈ ਕੇ ਆਉਣਾ ਰੋਕ ਮੈਂ ਅੰਦਰੋਂ। ਇੱਧਰ ਮਾਰਿਆ ਨਹੀਂ ਧੁੱਪ ਨਹੀਂ ਲੱਗਦੀ ਹੈ। ਡਾਕਟਰ ਸੀ ਧੁੱਪ ਨਹੀਂ ਲੱਗਦੀ ਤੈਨੂੰ ਨਹੀਂ
ਇੰਨੀ ਲਾ ਦੇ ਇਥੋਂ, ਉਂਗਲ ਨਾ ਲਾ ਦੀ ਕਿਤੇ ਨਾਲ ਮੇਰੀ। ਡਾਕਟਰੀ ਕੈਂਚੀ ਗੱਲ ਤਾਂ ਲਾਤੀ ਆ ਤੂੰ, ਛੋਟੀ ਲਾਤੀ ਬੰਦ। ਇਹ ਕੀ ਹੈ ਉੱਪਰ ਇਹਦੇ ਉੱਪਰ ਲਾ ਪਹਿਲਾਂ ਦੇਖੋ ਹਲੇ ਹੋਰ ਤੂੰ ਉਹ ਬਾਹਰ ਆ ਜਾਣ ਉੱਥੋਂ ਦੀ, ਮੇਰੇ ਖਲਾਰੇ ਪਾ ਜਾਣ ਉਹ ਹੁੰਦਾ ਹੀ ਪਾਰ। ਕਿੱਦਾਂ ਸਹੀ ਹੈ ਪੂਰੀ? ਰੱਖ ਦਵਾਂ ਰੱਖ ਦੇ ਤਾਂ ਨੂੰ ਮਾੜੇ ਚੱਕ ਲਾ। ਸਹੀ ਆ? ਦੱਸੋ ਸਹੀ ਆ ਜਾਂ ਨਹੀਂ, ਫੇਰ ਪੱਟ ਲਈਏ। ਨਹੀਂ ਪਟਣੀ ਕਿਤੇ ਪੱਟ ਪਟਾਈਏ ਤਾਂ ਥੋੜੀ ਰਹਿਣਾ ਹੁਣ। ਹਾਂਜੀ ਹਾਂਜੀ ਰਾਈਟ ਹੈ ਬ్రో? ਹਾਂਜੀ ਇਹਦੇ ਚ ਕੀ ਲਾਉਣਾ ਬਈ? ਇਹ ਚ ਹਾਂਜੀ ਚਾਰਜਰ, ਚਾਰਜਰ ਵਾਲਾ ਪੱਕਾ ਹੀ ਲੱਗਾ ਰੂ ਨਾਲੇ। ਠੀਕ ਆ, ਨਾਲੇ ਕੋਈ ਚੱਕਰ ਮਿੰਟ ਨਹੀਂ। ਆਹ ਚਾਰਜਰ ਲਾਉਣ ਲੱਗੇ ਆ। ਇਹਦੇ ਉੱਪਰ ਢੱਕਣ ਜਿਹੜਾ ਮੈਂ ਇਹਦਾ ਬੰਦ ਕਰ, ਫਿਟਿੰਗ ਚੈੱਕ ਕਰ। ਫਿਟਿੰਗ ਪੂਰੀ ਵਧੀਆ। ਓਕੇ ਆ ਕੰਮ? ਓਕੇ ਇਹਦੇ ਵਾਲੇ ਲਾ ਦਿੰਦੇ ਆ, ਚੱਕਰ ਮਿੰਟ ਨਹੀਂ ਹੋਊਗਾ ਅੱਜ ਕੋਈ। ਇਹ ਪੈਂਚਰ ਵਾਲੀ ਭਾਈ? ਇਹ ਪਤਾ ਨਹੀਂ ਯਾਰ ਕਿਹੜੀ ਉਹਦਾ ਹੈ, ਪਤਾ ਨਹੀਂ ਉੱਤੇ ਲਿਖਿਆ ਕੋਈ ਇੱਕ ਫਿਕਸ ਲਿਖਿਆ ਉੱਤੇ। ਇਹ ਪਾਣੀ ਦਾ ਬਾਹਰਲੇ ਪਾਸੇ ਰਹਿੰਦੀ ਏ, ਬਾਹਰ ਨਹੀਂ ਲਾਉਣੀ, ਅੰਦਰੋਂ ਇਹ ਕਰ ਦੇਣਾ ਕੰਮ। ਨਾ ਕਿਸੇ ਕੋ ਨਿਕਲੇ। ਕਈਆਂ ਦੀ ਯਾਰ ਹੱਥ ਸਫਾਈ ਬਹੁਤ ਹੁੰਦੀ ਹੈ ਲਾਉਣ ਦੀ। ਜਿਹੜੀ ਪ੍ਰੋਫੈਸ਼ਨਲ ਆਈਟਮ ਆ ਉੱਥੇ ਜਿਹੜਾ ਵਿਚਾਲੇ ਦੋਵਾਂ ਚੀਜ਼ਾਂ ਦਾ ਵੇਲ ਆ ਉੱਥੇ ਇਹ ਚਾਰਜਰ ਲੱਗਾ। ਆਹੀ ਲਾਈਟਾਂ ਦਾ ਸੁੱਚ ਦੇਖੋ ਕਿੱਥੇ ਕੀਤਾ ਵੇ। ਜਨਤਾ ਨੇ ਕਹਿਣਾ ਕਿੱਦਾਂ ਸਵਾਦ ਲੈਣ ਡਿਆ, ਉੱਦਾਂ ਵੈਸੇ ਤੁਹਾਨੂੰ ਸਹੀ ਦੱਸਾਂ ਸਪੈਸ਼ਲ ਹੋਲੇ ਮਹੱਲੇ ਲਈ ਮਤਲਬ ਵੀ ਨਹੀਂ ਗਿਆ ਇਹ ਵੈਸੇ ਅਸੀਂ ਪਰਮਾਨੈਂਟ ਹੀ ਆ। ਮਤਲਬ ਮੋਟਰਸਾਈਕਲ ਮੇਰੇ ਹਿਸਾਬ ਨਾਲ ਕੱਢਿਆ ਹੁਣ ਆਪਾਂ ਸਾਲ ਬਾਅਦ ਹੁਣ ਕੱਢਿਆ ਮੋਟਰਸਾਈਕਲ। ਸਾਲ ਬਾਅਦ ਮੋਟਰਸਾਈਕਲ ਕੱਢਿਆ। ਉਦੋਂ ਮੈਂ ਇੰਸਟਾਗ੍ਰਾਮ ਤੇ ਸਟੋਰੀ ਵੀ ਪਾਈ, ਉੱਤੇ ਦੇਖ ਲਿਆ ਕਰੋ, ਆਪਾਂ ਉੱਤੇ ਐਟਮਾਂ ਲੈ ਕੇ ਆਉਂਦੇ ਰਹੀਦਾ ਕੋਈ ਨਾ ਕੋਈ। ਉਦੋਂ ਦੇਖਣ ਵਾਲਾ ਇਹ ਕਿੰਨਾ ਮਿੱਟੀ ਘੱਟਾ ਚੜਿਆ, ਇਹ ਤਾਂ ਬਾਹੂ ਉੱਦਾਂ ਸਵਾਦ ਲੈਣ ਡਿਆ, ਮਜ਼ੇ ਲੈਣ ਡਿਆ ਆ। ਕੋਈ ਇੱਦਾਂ ਨਹੀਂਗਾ ਵੀ ਮਤਲਬ ਸਪੈਸ਼ਲ ਹੋਲੇ ਮਹੱਲੇ ਦਾ ਕਰਕੇ ਵੀ ਕਰਨ ਡਿਆ ਐਟਮਾਂ। ਨਹੀਂ ਨਹੀਂ, ਇਹ ਤਾਂ ਬਸ ਸ਼ੌਂਕ ਆ ਕਿ ਜਾਣਾ ਮੋਟਰਸਾਈਕਲ ਤੇ ਆ। ਜਾਣ ਨੂੰ ਤਾਂ ਗੱਡੀ 'ਚ ਵੀ ਜਾ ਸਕਦੇ, ਟਰੈਕਟਰ ਟਰਾਲੀਆਂ ਤੇ ਵੀ ਜਾ ਸਕਦੇ ਆ। ਸਵਾਦ ਲੈਣ ਜਾਣਾ ਅਸੀਂ ਤਾਂ ਬਸ। ਤਾਂ ਨਾਲੇ ਬਾਬੇ ਦੇ ਮੱਥਾ ਟੇਕ ਕੇ ਆਵਾਂਗੇ। ਕਾਫੀ ਟਾਈਮ ਹੋ ਗਿਆ ਹੁਣ ਤਾਂ ਗਿਆ ਨੂੰ। ਮੈਨੂੰ ਤਾਂ ਬਹੁਤ ਟਾਈਮ ਹੋ ਗਿਆ ਗਿਆ। ਆਪਣਾ ਵੀ ਹੁਣ ਇੱਦਾਂ ਲੱਗ ਗਈ ਹੈ। ਅੱਜ ਦਾ ਢੱਕਣ ਪੂਰਾ ਕਨੈਕਸ਼ਨ ਦੇ ਆਪਾਂ ਸਿੱਧੇ ਕਰ ਦੇਣੇ ਆ, ਸੋਚ ਲੱਗ ਜਾਣੇ ਆ। ਸੋਚਣਾ ਕਰਾਂਗੇ ਜੋ ਸੋਚ ਲੱਗ ਲੂ। ਆਪਾਂ ਇਹਨੂੰ ਲਾ ਕੇ ਗਿਆ ਸੀ ਤੇ ਉਹ ਗਿਆ ਸੁੱਕ ਕਵਰ ਗਿਆ, ਹੁਣ ਹੋ ਗਿਆ ਪੂਰਾ ਪੱਕਾ। ਮੈਂ ਦਿਖਾਉਣਾ ਇੱਕ ਮਿੰਟ, ਇਹ ਆਪਾਂ ਕਰ ਲਿਆ ਪੂਰਾ ਪੱਕਾ। ਤੇ ਸਹੀ ਆ, ਸਫਾਈ ਚੈੱਕ ਕਰੋ ਮੜੀ, ਐਨ ਮਜ਼ਬੂਤ ਹੋ ਗਿਆ ਕੰਮ। ਇਹ ਵੀ ਨਹੀਂ ਕਿ ਹੁਣ ਲੱਥ ਲੁੱਥ ਜਾਊਗਾ। ਇਹਦਾ ਪਲੱਗ ਜਿਹਾ ਵੀ ਹੈਗਾ ਇੱਥੇ, ਕਮਾਂ ਦਿਖਾਉਣਾ। ਉਹ ਇਹਦਾ ਪਲੱਗ ਕਿੱਥੇ ਗਿਆ ਓਏ? ਹੈ ਓਏ ਟਿੰਬਰੀ ਕਿੱਥੇ? ਅੱਗੇ ਲਾਇਆ ਸੀਗਾ ਯਾਰ ਇਹਦਾ ਕਹਿਣਾ, ਇਹਦਾ ਪਲੱਗ ਕਹਿਣਾ। ਕਿਹੜਾ ਪਲੱਗ? ਇੱਚ ਦੇ ਤਾਂ ਡੱਬੇ ਜਿਹਾ ਚ ਨਹੀਂ ਕਿਹੜਾ ਹੋ ਰਿਹਾ? ਹਾਂ ਆ ਦੇ, ਇੱਥੇ ਆਪਾਂ ਇਹਨੂੰ ਤਾਰਾਂ ਕਰਕੇ ਸਹੀ ਆ ਲੱਗ ਜਾਣਾ ਇਹਦੇ ਮਗਰ ਐਨ ਓਕੇ ਕੰਮ। ਬਾਕੀ ਝੰਡੇ ਨੂੰ ਹੁਣ ਲਾਉਣੇ ਟਾਈਆਂ। ਨਹੀਂ ਰੌਜਾ ਲੈਟ ਦੇ ਨਾਲ ਹੀ ਲਾਉਂਦੇ ਆ। ਨਹੀਂ ਇੱਕ ਲਾ ਦੇ ਨਾ ਸਿੱਧੀ ਖਿੱਚ ਕੇ ਵਾਲੀ, ਇੱਥੇ ਲਾ ਦੇ, ਇੱਥੇ ਲਾ ਇੱਕ। ਉੱਪਰ ਵੇਟ ਤੇ ਕਰ। ਅੱਛਾ ਸਿੱਧੀ ਵਾਲੀ ਲਾਈਟ ਜਿਹੜੀ ਲਾਉਣੀ ਇਹ ਹੈਗੀ ਵਾਟਰਪ੍ਰੂਫ ਵਾਲੀ। ਵਾਟਰਪ੍ਰੂਫ ਇਹ ਇਕੱਠੀ ਮੁੱਠੀ ਬੜੀ ਹੋਈ ਪਈ। ਇਹ ਪਹਿਲਾਂ ਲੱਗੀ ਹੋਈ ਸੀ ਬ్రో। ਇਹ ਗੋਲ ਗੋਲ ਘੁਮਾ ਕੇ ਲਾਉਣੀ ਕਿ ਸਿੱਧੀ ਲਾਉਣੀ ਥੱਲੇ ਨੂੰ? ਸਿੱਧੀ ਲਾਉਣੇ ਥੱਲੇ ਨੂੰ। ਮੈਂ ਕਹਿੰਦਾ ਇੱਥੋਂ ਸਿੱਧੀ, ਇੱਥੋਂ ਗੋਲ ਗੋਲ ਘੁਮਾ ਦਾਂਗੇ। ਇੱਥੋਂ ਗੋਲ ਗੋਲ ਇਦਾਂ ਆਲੇ ਦੁਆਲੇ ਘੁਮਾ ਦਾਂਗੇ। ਇੱਥੋਂ ਚੱਕ ਲੈਨੇ ਸਿੱਧੀ ਟਾਈ ਤੋਂ, ਆਹ ਉੱਤੋਂ ਵੱਢ ਦਈਏ ਜਾਂ ਟੇਪ ਕਰਦੇ ਇੱਥੇ, ਟੇਪ ਕਰਦੇ ਇੱਥੇ। ਆ ਐਵੇਂ ਜੁੜ ਗਿਆ ਪਾਣੀ ਪੂਣੀ ਛਿੱਟਾ ਪੈ ਕੇ ਕੋਈ ਤਾਂ ਨਹੀਂ ਨਹੀਂ, ਉਹ ਮੰਨ ਗੱਲ ਟੇਪ ਕਰਦੇ। ਉਹ ਮੰਨ ਗੱਲ ਐਵੇਂ ਪਾਣੀ ਪਊਗਾ। ਆ ਫੜ ਮੈਂ ਕਰਦਾ ਟੇਪ। ਆ ਮਨਾ ਨਹੀਂ ਤੂੰ ਫੋਨ ਫੜ ਤੂੰ। ਭੈਣ ਚੋ ਅਸੀਂ ਵਲੌਗ ਬਣਾਉਣ ਲੱਗ ਪਿਆ ਤਾਂ ਅਸੀਂ ਡੇਲੀ ਦਾ ਮੈਨੂੰ ਲੱਗਦਾ ਘੰਟੇ ਦਾ ਵਲੌਗ ਬਣਾ ਲਿਆ ਕਰ। ਇਹ ਚੋਂ ਬੰਦਾ ਕੱਟੇਗੀ ਤੇ ਰੱਖੇਗੀ ਤੇ ਛੱਡੇਗੀ। ਆਥੂ ਕੋਸਾ ਵੀਡੀਓ ਆਉਣੀ ਆ ਮੈਸੀ ਟਰੈਕਟਰ ਦੀ, ਅਮਰ ਭਰਾ ਦੀ। ਬਹੁਤ ਘੈਂਟ ਟਰੈਕਟਰ ਤਿਆਰ ਕੀਤਾ। ਵੀਡੀਓ ਆਪਾਂ ਸ਼ੂਟ ਕੀਤੀ ਪਈ ਆ, ਬਸ ਆਪਾਂ ਪਾਉਣੀ ਹੋਲੇ ਮਹੱਲੇ ਤੋਂ ਬਾਅਦ ਚਾ, ਕਿਉਂਕਿ ਹੋਲੇ ਮਹੱਲੇ 'ਚ ਆਪਣੇ ਸਾਰੇ ਭਰਾ ਬਿਜੀ ਰਹਿਣੇ ਆ। ਉਹਦਾ ਕਰਕੇ ਜਿਹੜਾ ਤਾਂ ਕਰਕੇ ਸਭ ਬੂਫਰ ਉੱਤੇ ਬਹੁਤ ਜ਼ਿਆਦਾ ਲੱਗੇ ਹੋਏ ਨੇ। ਬੂਫਰ ਉੱਤੇ ਲੱਗੇ ਆ 24 ਬੂਫਰ ਲੱਗੇ ਆ। ਟਰੈਕਟਰ ਪੂਰਾ ਟੌਪ ਦਾ ਭਰਾ ਨੇ ਬਣਾਇਆ। ਵੀਡੀਓ ਰੀਜਾਂ ਲਾ ਕੇ ਰੀਜਾਂ ਲਾ ਕੇ ਕੰਮ ਵੀ ਸਾਰਾ ਆਪ ਕੀਤਾ ਹੋਇਆ।
ਹੁਣ ਆਪਾਂ ਇਹਦੀਆਂ ਲਾਈਟਾਂ ਖੋਲ ਲਈਏ। ਇੱਥੇ ਆਪਾਂ ਇਦਾਂ ਲਵੇੜਤੀ ਆ, ਇਹਦੇ ਕਨੈਕਸ਼ਨ ਫਿਰ ਬਾਅਦ ਚ ਕਰਾਂਗੇ। ਉਹਨਾਂ ਟਾਈਮ ਦੀ ਟਾਈਮ ਲੈਸ ਦੇਖੋ। ਹੋ ਗਿਆ ਹੁਣ ਵਾਇਰਿੰਗ ਵੀ ਹੋਈ ਜਾਂਦੀ ਆ, ਲਾਈਟਾਂ ਤੇ ਲਾਤੀਆਂ। ਦੱਸੋ ਕਿਦਾਂ ਦੀ ਲੱਗਦੀਆਂ ਹੁਣ? ਲਾਈਟਾਂ ਵਾਲੇ ਸੁੱਚ ਤੇ ਆਪਾਂ ਲਾ ਦੇਣਾ ਆਪਦਾ ਚਾਰਜਿੰਗ ਵਾਲਾ ਤੇ ਲਾਈਟਾਂ ਦਾ ਵੱਖਰਾ ਲਾਵਾਂਗੇ। ਲਾਈਟਾਂ ਦਾ ਵੱਖਰਾ ਸੁੱਚ ਲਾਵਾਂਗੇ। ਲਾਈਟਾਂ ਵਾਲਾ ਹਾਂ ਇਹ ਸੁੱਚ ਤੇ ਕਰ ਦਿੰਦੇ। ਹਾਂ ਇਦਾਂ ਕਰਦੇ ਆ, ਜੋ ਪਾਰਕਿੰਗ ਸੁੱਚ ਚੱਲੂਗਾ। ਆਹ ਸੀਗੀਆਂ ਲਾਈਟਾਂ ਪਾਰਕਿੰਗ ਵਾਲੇ ਸੁੱਚ ਤੇ ਕਰ ਦਿੰਦੇ, ਉੱਤੇ ਕਰ ਦਿੰਦੇ ਪਾਰਕਿੰਗ ਗੱਡੀ। ਨਵੇਂ ਦਿਨ ਨਵੀਂ ਗੱਲਬਾਤ। ਤੇ ਕੱਲ ਦਾ ਆਪਾਂ ਵਲੌਗ ਤੁਸੀਂ ਦੇਖ ਹੀ ਲਿਆ ਹੋਣਾ, ਪਹਿਲੇ ਵਾਲੀ ਵੀਡੀਓ ਅੱਧੀ, ਤੇ ਉਹਦੇ ਵਿੱਚ ਆਪਾਂ ਕੱਲ ਫਿਟਿੰਗ ਫੁਟਿੰਗ ਇਹਦੀ ਕਰਦੀ ਸੀਗੀ ਚਾਰਜਰ ਜੂਰਜਰ ਦੀ। ਬਾਕੀ ਫਿਰ ਅਸੀਂ ਵਿੱਚੋਂ ਪ੍ਰੋਗਰਾਮ ਸਾਡਾ ਹੋਰ ਬਣ ਗਿਆ ਸੀ ਜਾਣ ਦਾ ਕਿਸੇ ਪਾਸੇ, ਇਸ ਕਰਕੇ ਕੱਲ ਅਸੀਂ ਉੱਥੇ ਵੀਡੀਓ ਬੰਦ ਕਰਤੀ। ਤੇ ਅੱਜ ਆਪਾਂ ਤੁਹਾਨੂੰ ਚਲਾ ਚਲੂ ਕੇ ਸਾਰਾ ਦਿਖਾ ਦਿੰਨੇ ਇੱਕ ਵਾਰੀ। ਉਹ ਲਾ ਮੜਾ ਜਾ ਦਿਖਾਈਏ ਚਲਾ ਕੇ। ਆ ਪਿਆ ਫੋਨ, ਖਿੱਚ ਸੋਚ ਲਾ ਉਹਦਾ ਚਾਰਜਰ ਜਾ, ਉਹ ਪਿਆ ਪਰੇ, ਚੱਕ ਚਾਰਜ। ਓਕੇ ਗੱਲਬਾਤ। ਓਕੇ ਆ ਸੁੱਚ ਲਾਤਾ, ਉਹ ਆਪਾਂ ਸੁੱਚ ਲਾਤਾ ਫੇ ਦੇਖੀ ਜਾਏ ਪਰ ਛੇੜੀ ਨਾ। ਚੱਲ ਕਰਦੇ ਬੰਦ, ਲਾ ਦੇ। ਤੇ ਬਾਕੀ 2 ਬਲਿੰਗਰ ਲਿਆਂਦੇ, ਇਹ ਆਪਾਂ ਸੋਚਦੇ ਆਂ ਵੀ ਥੱਲੇ ਨੂੰ ਲਾ ਦਈਏ ਇਦਾਂ ਪਿੱਛੇ ਨੂੰ ਇੱਥੋਂ ਕਿਤੇੋਂ। ਤੇ ਜਿਹੜੀ ਝੰਡੇ ਤੇ ਲਾਈਟ ਆਪਾਂ ਕੱਲ ਲਾਈ ਸੀਗੀ ਉਹ ਆਪਾਂ ਲਾਤੀ, ਕਿਉਂਕਿ ਉਹ ਵਿੱਚੋਂ ਚੱਲਦੀ ਸੀ, ਵਿੱਚੋਂ ਚੱਲਣੀ ਨਹੀਂ ਡਈ। ਫਿਰ ਉਹਦੇ ਥਾਂ 'ਤੇ ਅਸੀਂ ਹੁਣ ਨਵੀਂ ਲੈ ਆਂਦੀ, ਰੈੱਡ 'ਚ ਲੈ ਆਂਦੀ, ਕਿਉਂਕਿ ਰੈੱਡ ਆਪਣੇ ਇੰਡੀਕੇਟਰ ਆ, ਰੈੱਡ ਹੀ ਇਹ ਹੋ ਜੂਗੀ। ਸਹੀ ਆ। ਬਾਕੀ 2 ਘੰਟੇ ਜਿਹਾ ਵੀ ਲਿਆਂਦੇ ਉਹ ਜਗਾਉਣ ਵਾਲੇ ਥੱਲੇ ਨੂੰ। ਇਹ ਹੁਣ ਦੇਖਦੇ ਆ ਕਿੱਧਰ ਲਾਈਏ। ਆਹ ਲੋਗੋ ਹੁਣ ਆਪਾਂ ਲਾ ਦੇਣਾ ਮੋਰੇ ਬਾਡੀ ਤੇ। ਉੱਦਾਂ ਸਾਡਾ ਇਰਾਦਾ ਇੱਥੇ ਲਾਈਏ, ਪਰ ਇੱਥੇ ਨਾ ਦਿਖਣਾ ਨਹੀਂ, ਉਦੋਂ ਇੱਥੇ ਲਾ ਦਿੰਦੇ ਆ ਮੋਰੇ ਜਾਂ ਇਹਦੇ ਉੱਪਰ ਲਾ ਦਈਏ। ਹਾਂ ਇਹਦੇ ਉੱਪਰ ਨਹੀਂ, ਇੱਥੇ ਵੀ ਨਹੀਂ ਲਾਉਣਾ, ਇੱਥੇ ਹੀ ਲਾਉਂਦੇ ਆ ਮੋਰੇ, ਸੋਹਣਾ ਲੱਗਣਾ ਲੱਗਾ ਹੈ। ਜਾਂ ਇੱਥੇ ਵੀ ਬਹੁਤ ਖਰਾ ਲੱਗਣਾ। ਦੇਖਦੇ ਆ, ਉੱਦਾਂ ਹੈ ਖਰੀ ਆ ਚੀਜ਼। ਸ਼ੋਅ ਤਾਂ ਦੇਖਿਆ ਹੀ ਹੋਣਾ ਤੁਸੀਂ ਸਾਰਿਆਂ ਨੇ, ਨਹੀਂ ਦੇਖਿਆ ਤਾਂ ਦੇਖੋ ਜਾ ਕੇ। ਬਾਕੀ ਇਹਦੀ ਕਰਦੇ ਆ ਫਿਟਿੰਗ ਫੂਟਿੰਗ, ਫਿਰ ਤੁਹਾਨੂੰ ਦਿਖਾਉਣੇ ਪੂਰਾ ਤਿਆਰ ਕਰਕੇ। ਸ਼ਾਮਾਂ ਨੂੰ ਖਾਵਾਂਗੇ ਤੇ ਸ਼ਾਮ ਨੂੰ, ਕਿਉਂਕਿ ਐ ਲਾਈਟਾਂ ਲੂਟਾਂ ਜਿੰਨੀਆਂ ਵੀ ਸ਼ਾਮਾਂ ਨੂੰ ਸਾਰਾ ਲੱਗਣੀਆਂ ਜਗਦੀਆਂ। ਸ਼ਾਮਾਂ ਵਾਲਾ ਸ਼ੋਟ ਤੁਹਾਨੂੰ ਦਿਖਾਉਂਦੇ ਆ ਹੁਣ। ਫਿਰ ਹੁਣ ਅਸੀਂ ਕਰਦੇ ਆ ਕੰਮ ਕੁੰਮ ਆਪਦਾ ਮਾੜਾ ਜਿਹਾ। ਝੰਡੇ ਦੇ ਲਾਈਟਾਂ ਹੁਣ ਦੁਬਾਰਾ ਚੇਂਜ ਕਰਤੀਆਂ, ਕਨੈਕਸ਼ਨ ਹੋ ਰਹੇ। ਆਹ ਤੁਹਾਨੂੰ ਆਈਟਮ ਦਿਖਾਉਣੇ ਕੀ ਆ, ਇਹ ਗੈਸ ਕਰੋ ਕੀ ਹੋ ਸਕਦਾ। ਇਹ ਹੈਗੀ ਚਾਚਾ ਬੀੜੀ ਪੀ ਲਓ। ਚਾਚਾ ਬੀੜੀ ਪੀ ਲਓ। ਇਹ ਤੁਹਾਨੂੰ ਦਿਖਾਉਣੇ ਕਿੱਦਾਂ ਬੀੜੀ ਪੀਂਦਾ ਮੁੰਡਾ। ਬਸ ਥੋੜਾ ਜਿਹਾ ਰਹਿ ਚੱਲਾ ਕੰਮ, ਆ ਵੀ ਫਿੱਟ ਕਰ ਦੇਣਾ ਤੇ ਉਹ ਬਲਿੰਗਰ ਲਾ ਦੇਣੇ। ਝੰਡਾ ਮਾੜਾ ਜਿਹਾ ਪਤਾ ਨੂੰ ਚੱਕ ਲੈਣਾ, ਝੰਡਾ ਥੋੜਾ ਜਿਹਾ ਚੱਕ ਦੇਣਾ। ਓਏ ਚੈੱਕ ਕਰੋ ਹੁਣ, ਇੱਥੇ ਥੱਲੇ ਅਸੀਂ 2 ਬਲਿੰਗਰ ਲਾ ਦੇਣੇ, ਤੇ ਪਰਲੇ ਪਾਸੇ ਇੱਕ ਉਰਲੇ ਪਾਸੇ ਆ ਕਰਤਾ, ਇੱਕ ਤੇ ਲਾਤਾ। ਇਹਦੀ ਤਾਰ ਇੱਥੋਂ ਨਿਗਾਹ ਕੇ ਤੇ ਸੋਚੇ ਦਾ ਦੇਖਦੇ ਕਿੱਥੇ ਲਾਉਣਾ ਜਗਾੜਮੈਂਟ। ਝੰਡਾ ਬਹੁਤ ਸੋਹਣਾ ਲੱਗਣਾ ਰਾਤ ਨੂੰ ਜਗਦਾ, ਸ਼ਾਮਾਂ ਨੂੰ ਸ਼ਾਟ ਜਿਹੜਾ ਪੂਰਾ ਮਜ਼ਾ ਆਊਗਾ ਦੇਖਣ ਦਾ। ਇੱਥੇ ਲਾਲ ਲਾਈਟ ਲਾਈ ਆ। ਵੀਡੀਓ ਘੈਂਟ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਇਹ ਉੱਦਾਂ ਸਾਡਾ ਲਹਿਰ ਪੱਤੇ ਵਾਲਾ ਬਲੌਗ ਆ, ਵੈਸੇ ਹੀ ਮਜ਼ੇ ਨੂੰ ਪਾਇਆ ਭਰਾਵਾ। ਲਾਈਕ ਬਟਨ ਵਾਲਾ ਸੁੱਚ ਜਿਹਾ ਘਸਾ ਦਿਓ ਮੇਰੇ ਵੀਰਿਓ। ਚਲ ਆਪਣਾ ਤਿਆਰ ਹੋ ਗਿਆ ਪੂਰਾ, ਤੇ ਆਪਾਂ ਆਏ ਸੀਗੇ ਸੁਲਤਾਨਪੁਰ ਬੇਰ ਸਾਹਿਬ ਮੱਥਾ ਟੇਕਣ। ਤੇ ਨਾਲੇ ਮੈਂ ਕਿਹਾ ਤੁਹਾਨੂੰ ਰਾਤ ਦਾ ਸ਼ਾਟ ਦਿਖਾ ਦਾਂਗੇ, ਨਾਲੇ ਮੱਥਾ ਟੇਕ ਆਉਂਦੇ ਆ। ਫਿਰ ਸਵੇਰ ਨੂੰ ਆਪਾਂ ਚੱਲ ਜਾਣਾ ਆ ਉੱਥੇ ਅਨੰਦਪੁਰ ਸਾਹਿਬ। ਬਾਕੀ ਉੱਥੇ ਦਾ ਵਲੌਗ ਜਿਹੜਾ ਉਹ ਤੁਹਾਨੂੰ ਦੁਬਾਰਾ ਮਿਲੂਗਾ। ਆਪਾਂ ਜਾਣਾ 18 ਤਰੀਕ ਨੂੰ, ਮਤਲਬ ਕੱਲ੍ਹ ਨੂੰ। ਤੇ ਇਹ ਵਲੌਗ ਤੁਸੀਂ ਜਿਹੜਾ ਦੇਖਣ ਦਾ ਇਹ 18 ਤਰੀਕ ਨੂੰ ਆਪਾਂ ਸਵੇਰ ਨੂੰ ਪਾ ਦੇਣਾ। ਤੇ ਵਧੀਆ ਲੱਗਾ ਤਾਂ ਜਰੂਰ ਲਾਈਕ ਜਰੂਰ ਕਰਿਓ। ਤੇ ਬਾਕੀ ਆਪਾਂ ਇੱਥੇ ਬਹੁਤ ਮਿਹਨਤ ਕੀਤੀ ਆ ਤੇ ਚੀਜ਼ ਪੂਰੀ ਜੱਚਦੀ ਆ। ਇੱਕ ਵਾਰੀ ਲੋ ਬੀਮ ਚਲਾਈ ਇਹਦਾ, ਮਗਰ ਆ ਜਗਾੜ ਹੈਗਾ, ਮਗਰ ਵੀ ਆਪਾਂ 2 ਘੰਟੇ 'ਚ ਲਾਤੇ ਆ ਨੰਬਰ ਪਲੇਟ।
ਇੰਡੀਕੇਟਰ ਆਪਾਂ ਪਹਿਲਾਂ ਦੇ ਬਦਲਾਏ ਸੀ। ਤੇ ਆਹ ਆਪਣੀ ਚਾਰਜਿੰਗ ਪੋਰਟ ਹੋ ਗਈ, ਰੂਟਸ ਵਾਲੇ ਹੌਰਨ। ਬਾਕੀ ਆਹ ਚੀਜ਼ ਬਹੁਤ ਵਧੀਆ ਲੱਗੀ। ਅਸੀਂ ਇੱਥੇ ਬੇਰ ਸਾਹਿਬ ਮੱਥਾ ਟੇਕਣਾ, ਇਹ ਸਾਰੇ ਜਾਣੇ ਦੇਖਦੇ ਮਤਲਬ ਬਹੁਤ ਜਾਣੇ ਨੇ ਸਾਨੂੰ ਇਹ ਵੀ ਕਹੇ ਬਹੁਤ ਸੋਹਣਾ ਲੱਗਦਾ। ਤੇ ਥੱਲੇ ਵਾਲੀ ਸਾਈਡ ਤੇ 2 ਬਲਿੰਕਰ ਤੇ 2 ਆਪਾਂ ਲਾਈਆਂ ਸੀਗੀਆਂ ਉਹ ਜਿਹੜੇ ਰੈੱਡ ਕਲਰ ਵਾਲੀਆਂ ਲਾਈਟਾਂ ਜਿਹੜੀਆਂ ਬੰਟੇਜ ਆ। ਤੇ ਦੱਸਿਓ ਜਰੂਰ ਕਮੈਂਟ ਕਰਕੇ ਵੀ ਕਿੱਦਾਂ ਦਾ ਲੱਗਾ, ਮਤਲਬ ਦੇਖ ਕੇ ਘੈਂਟ ਲੱਗਾ ਪੂਰਾ। ਤੇ ਬਾਕੀ ਹੋਰ ਕੋਈ ਵੀ ਕਰਨ ਦਾ ਇਰਾਦਾ ਸੀਗਾ ਪਰ ਟਾਈਮ ਜਿਹਾ ਹੈ ਨਹੀਂ, ਇੱਦਾਂ ਹੀ ਸੀਗਾ। ਆ ਵੀ ਬਲੌਗ ਮੇਰੇ ਹਿਸਾਬ ਨਾਲ ਆਪਾਂ 2 ਦਿਨਾਂ 'ਚ ਬਣਾਇਆ ਪੂਰਾ, ਹਨਾ 2 ਦਿਨਾਂ 'ਚ ਇਹ ਵੀ ਮਤਲਬ ਪੂਰਾ ਕੀਤਾ ਆ। ਜੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਕੋਈ ਭਰਾ ਆਇਆ ਹੋਵੇ ਨਵਾਂ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੇ। ਪੂਰਾ ਵਲੌਗ ਦੇਖਿਓ, ਸਾਰਾ ਕੁਝ ਦਿਖਾਇਆ ਇਹਦੇ ਵਿੱਚ, ਫਿਟਿੰਗ ਫੂਟਿੰਗ ਸਾਰਾ ਕੁਝ। ਤੇ ਲੰਘ ਜਾ ਭਰਾਵਾ, ਲੰਘ ਜਾ ਸਾਰਾ ਤੇ ਚੱਲ। ਤੇ ਹੱਥ ਮਾਰ ਦੇ ਠੀਕ ਆ। ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਮੇਰੇ ਭਰਾ।